सारिਆਂ ਨੂੰ ਹੋਪ ਤੁਸੀਂ ਸਾਰੇ ਠੀਕ ਹੋਵੋਗੇ ਤੇ ਅੱਜ ਮੈਂ ਕਰਨੇ ਵਾਲੀ ਹਾਂ ਆਈਸ ਚੈਲੰਜ। ਸੋ ਇਹ 'ਚ ਕੀ ਕਰਨਾ ਹੁੰਦਾ ਨੇ, ਇੱਕ ਬਲੌਕ ਆਫ ਆਈਸ ਮੈਨੂੰ ਤੇ ਮੈਂ ਹੱਥ 'ਚ ਰੱਖਣਾ। ਮੈਂ ਫਲਿਪ ਕਰ ਸਕਦੀ ਪਰ ਮੈਂ ਕਿਤੇ ਰੱਖ ਨਹੀਂ ਸਕਦੀ ਬਿਨਾ ਟੱਚ ਕਰੇ, ਲਾਈਕ ਟੱਚ ਹੱਥ 'ਚ ਫੜਨਾ ਪਊਗਾ ਤੇ ਮੈਂ ਨੋਟ ਕਰੀ ਜਾਊਗਾ ਕਿ ਮੈਂ ਕਿੰਨੀ ਦੇਰ ਤੱਕ ਫੜ ਕੇ ਰੱਖ ਸਕਦੀ ਹਾਂ ਆਈਸ। ਸੋ ਲੈਟਸ ਸਟਾਰਟ। ਉਹ ਠੰਡੀ ਆਲਰੇਡੀ। About 49 seconds ਤੇ ਕਿਉਂਕਿ ਬਹੁਤ ਠੰਡੀ ਸੀ, ਅਸੀਂ ਲਾਈਕ ਹੁਣੇ ਫ੍ਰਿਜ ਚੋਂ ਕੱਢੀ ਸੀ ਤੇ ਮੈਨੂੰ ਲੱਗੇ ਹੋਪ ਤੁਹਾਨੂੰ ਇਹ ਚੈਲੰਜ ਇੰਜੋਏ ਕਰਾ ਹੋਏ ਤੇ ਮੈਨੂੰ ਲੱਗਦਾ ਗੁਟਾ ਅੱਜ ਵੀ ਟਰਾਈ ਕਰੂੰਗਾ ਤੇ ਇਹ ਵੀ ਚੈਲੰਜ ਟਰਾਈ ਕਰੂੰਗਾ। ਸੋ ਇਹਨੂੰ ਥੱਲੇ ਨਹੀਂ ਸਿੱਟਣਾ ਕਿ ਹੱਥ ਫੜਨਾ ਤੇ ਜੇ ਤੂੰ ਥੱਕ ਗਿਆ ਇਹਨੂੰ ਫਿਰ ਥੱਲੇ ਸਿੱਟਣਾ। ਰਾਈਟ ਲੈਟਸ ਸਟਾਰਟ। छोटी जी गेम पसंद आई होवे तो तुसी मेरे चैनल आशमीत व्लॉग्स ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਤੁਸੀਂ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਸੋ ਪਲੀਜ਼ ਕਰ ਦਿਓ। ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ। ਓਕੇ